Indonesia boleh boleh. Ini dining table. Nak ni orang nak ni table. Hari mulai. Abri kan.
ਆ ਜਾ ਭਾ ਠੀਕ ਆ ਬੂ ਹਾਂਜੀ ਥੋੜੀ ਆ ਹੁਣ ਚਾਹੀਦੀ ਕਰਿਓ ਗੱਲਾਂ ਗੱਲਾਂ ਇਧਰ ਆ ਠੀਕ ਹੈ ਅਗਲਾ ਅਗਲਾ ਇਹ ਟਰਾਲੀ ਖੜੀ ਨਾ ਗਾੜੀ ਦੂਜਾ ਕਰੋ ਠੀਕ ਆ ਉਹ ਗੇਟ ਤੱਕ ਆ ਗਿਆ